ਕਿਹੜਾ ਰਣਜੀਤ ਸਿੰਘ ਦੀ ਔਲਾਦ ਹੈ ਜੀ ਜਿਹੜਾ ਉਹਦੇ ਮੁਜੱਸਮੇ ਉੱਤੇ ਸਮਝ? ਅਸੀਂ ਤੇ ਹਾਂ ਮੁਜੱਦਦ ਅਲ ਵਿਸਾਨੀ ਦੀ ਔਲਾਦ ਚ। ਕਿਹੜਾ ਇੱਥੇ ਰਣਜੀਤ ਸਿੰਘ ਦਾ ਪੁੱਤਰ ਹੈ ਜੀ ਜਿਹੜਾ ਮੁਜੱਸਮੇ ਨਸਬ ਕਰ ਰਿਹਾ? ਅਸੀਂ ਤੇ ਹਾਂ ਮਾਮੂਦ ਗਜ਼ਨਵੀ ਦੀ ਔਲਾਦ ਚੋਂ, ਜਿਹਨੂੰ ਸੋਮਨਾਥ ਦੇ ਮੰਦਿਰ ਉੱਤੇ ਜਦੋਂ ਵੱਡਾ ਬੁੱਤ ਤੋੜਨ ਲੱਗਾ ਨਾ ਸੋਮਨਾਥ ਦਾ ਵੱਡਾ ਬੁੱਤ, ਤੇ ਹਿੰਦੂਆਂ ਨੇ ਮਾਮੂਦ ਗਜ਼ਨਵੀ ਨੂੰ ਪੇਸ਼ਕਸ਼ ਕੀਤੀ, ਬੈ ਬੁੱਤ ਨਾ ਤੋੜ ਯਾਰ, ਸਾਡਾ ਰਹਿਣਾ ਕੁਝ ਨਹੀਂ, ਮੰਗ ਕੀ ਮੰਗਦਾ, ਸੋਨਾ ਮੰਗਦਾ, ਹੀਰੇ ਮੰਗਦਾ, ਜਵਾਹਰਾਤ ਮੰਗਦਾ, ਪੈਸਾ ਮੰਗਦਾ, ਅਸ਼ਰਫੀਆ ਮੰਗਦਾ, ਮੰਗ ਕੀ ਮੰਗਣਾ? ਤੇ ਮਾਮੂਦ ਗਜ਼ਨਵੀ ਤਾਰੀਖੀ ਜੁਮਲਾ ਕਿਹਾ, ਉਹਨੇ ਕਿਹਾ ਤੁਸੀਂ ਮੈਨੂੰ ਪੈਸੇ ਦੇ ਕੇ ਇਸ ਕੰਮ ਤੋਂ ਰੋਕ ਨਹੀਂ ਸਕਦੇ, ਜਿਸ ਨਬੀ ਦਾ ਮੈਂ ਕਲਮਾ ਪੜਿਆ ਉਹ ਬੁੱਤ ਤੋੜਨ ਆਏ, ਬੁੱਤ ਵੇਚਣ ਨਹੀਂ ਆਏ। ਉਸਦਾ ਬੁੱਤ ਨੂੰ ਖਾਲਿਦ ਬਿਨ ਵਲੀਦ ਤੋੜਿਆ, ਹਜ਼ੂਰ ਨੇ ਫਰਮਾਇਆ ਜਾ ਕੇ ਉਹਨੂੰ ਟੁਕੜੇ ਕਰ ਦਿਓ। ਖਾਲਿਦ ਬਿਨ ਵਲੀਦ ਨੇ ਆਪਣੀ ਤਲਵਾਰ ਨਾਲ ਟੁਕੜੇ ਕੀਤੇ ਉਸਦਾ ਬੁੱਤ ਦੇ, ਤੇ ਖਾਲਿਦ ਬਿਨ ਵਲੀਦ ਨੇ ਉੱਥੇ ਤਾਰੀਖੀ ਬਾਤ ਫਰਮਾਈ, ਫਰਮਾਇਆ ਤਿਲ ਕਲ ਉਜ਼ਾ ਵਲਨ ਤੋਬਦ ਆਬਦਾ, ਫਰਮਾਇਆ ਯਹੀ ਉਜ਼ਾ ਥਾ, ਅਬ ਕਿਆਮਤ ਤੱਕ ਇਸਕੀ ਕੋਈ ਪੂਜਾ ਨਹੀਂ ਕਰੇਗਾ। ਹੁਬਲ ਬੁੱਤ ਕਿਹਨੇ ਤੋੜਿਆ ਜੀ? ਹੁਬਲ ਮੌਲਾ ਅਲੀ ਉੱਤੋਂ ਜ਼ੰਜੀਰਾਂ ਨਾਲ ਬੱਧਿਆ, ਕਾਬੇ ਦੀ ਛੱਤ ਉੱਤੋਂ ਥੱਲੇ ਸੁੱਟਿਆ। ਇਹ ਕਿਹੜਾ ਰਣਜੀਤ ਸਿੰਘ ਦਾ ਪੁੱਤਰ ਹੈ ਜੀ ਜਿਹੜਾ ਬੁੱਤ ਨਸਬ ਕਰ ਰਿਹਾ? ਕਿਹੜਾ ਉਹਦੀ ਨਸਲ ਵਿੱਚ ਹੋਇਆ ਇੱਥੇ ਪਾਕਿਸਤਾਨ ਵਿੱਚ? ਪਾਕਿਸਤਾਨ ਤੇ ਬਣਿਆ ਲਾ ਇਲਾਹਾ ਇਲੱਲਾਹ ਮੁਹੰਮਦ ਰਸੂਲੁੱਲਾ ਦੇ ਨਾਰੇ ਉੱਤੇ। ਅਗਰ ਕਿਸੇ ਨੂੰ ਰਣਜੀਤ ਸਿੰਘ ਨਾਲ ਪਿਆਰ ਹੈ ਤੇ ਅੰਮ੍ਰਿਤਸਰ ਚਲਾ ਜਾਏ, ਉਹਨਾਂ ਨਾਲ ਆਪਣੀਆਂ ਰਿਸ਼ਤੇਦਾਰੀਆਂ ਕੱਢੇ, ਇੱਥੇ ਤੇ ਮੁਹੰਮਦ ਅਰਬੀ ਦੇ ਗੁਲਾਮ ਰਹਿੰਦੇ। ਔਰ ਰਣਜੀਤ ਸਿੰਘ ਦੇ ਬਾਰੇ ਇਕਬਾਲ ਕੀ ਕਹਿੰਦਾ ਹੈ? ਕਿਉਂ ਜੀ ਇਕਬਾਲ ਕੀ ਕਹਿੰਦਾ? ਗਵਰਨਰ ਅਬਦੁਲ ਸਮਦ ਦੀ ਬੇਟੀ ਸ਼ਰਫ ਉਨ ਨਿਸਾ ਜਦੋਂ ਕੁਰਾਨੇ ਮਜੀਦ ਪੜ੍ਹਦੀ ਸੀ ਨਾ, ਤੇ ਨਾਲ ਐਨ ਤਲਵਾਰਾਂ, ਸਾਡੀਆਂ ਕੁੜੀਆਂ ਰੋਟੀਆਂ ਵੀ ਪਕਾਉਂਦੀਆਂ ਹਨ ਤੇ ਟੀ ਵੀ ਚਲਾ ਕੇ ਫਿਲਮਾਂ, ਤੇ ਉਸ ਰੋਟੀ 'ਚ ਕਿਹੜੀ ਬਰਕਤ ਹੋਣੀ ਤੇ ਪੱਕਣ 'ਚ ਕਿਹੜੀ ਹੋਣੀ ਤੇ ਆਪਣੇ ਸ਼ੋਹਰ ਦੇ ਖਿਲਾਉਣ 'ਚ ਕਿਹੜੀ ਹੋਣੀ ਤੇ ਪੁੱਤਰਾਂ ਨੂੰ ਤੂੰ ਕਿਹੜੀ ਰੋਟੀ ਖਿਲਾ ਰਹੇ? ਸਿਰੇ ਤੋਂ ਜਾਟੇ ਤੋਂ ਕੱਪੜਾ ਲਾ ਕੇ ਕੁੜੀਆਂ ਦਾ ਦੁਪੱਟਾ ਹੀ ਇਤਨਾ ਭਾਰਾ ਹੋ ਗਿਆ। ਅਸੀਂ ਪਗੜੀ ਕਦਨੀ ਲਾਈ ਜੂਨ ਜੁਲਾਈ ਵਿੱਚ ਵੀ, 11 ਅਗਸਤ ਦੀ ਪਗੜੀ ਬੱਧੀ ਹੋਈ, ਸਾਡਾ ਸਿਰ ਦਰਦ ਗਦਨੀ ਹੋਇਆ, ਪਤਨੀ ਕੁੜੀਆਂ ਨੂੰ ਕਿਹੜੀ ਬਿਮਾਰੀ ਲੱਗੀ ਖੜੀ। ਇਹ ਜਨਾਬ ਜਾਟੇ ਲਾ ਕੇ ਰੋਟੀਆਂ ਪਕਾਉਂਦੀਆਂ ਹਨ, ਫਿਰ ਕਹਿੰਦੀ ਚਾਹ ਹੋਰ ਲਜ਼ਤ ਨਹੀਂ ਰਹੀ ਖਾਣੇ ਮੈਂ। ਮੈਂ ਕਿਹਾ ਲਜ਼ਤ ਤੇ ਤਾਂ ਰਹਿੰਦੀ ਬੰਦਾ ਬਾਵਜੂ ਹੋ ਕੇ ਦਰੂ ਸ਼ਰੀਫ ਪੜ੍ਹੇ, ਜਿਹੜਾ ਕੁਰਾਨ ਦੀ ਤਿਲਾਵਤ ਆਉਂਦੀ ਹੋਵੇ, ਉਹ ਕੁੜੀਆਂ ਤਿਲਾਵਤ ਕਰਨ, ਫਿਰ ਆਟਾ ਗੁੰਨਣ, ਫਿਰ ਰੋਟੀ ਪਕਾਉਣ, ਫਿਰ ਸਾਲਣੇ ਚਮਚੀ ਹਲਾਨ, ਅੱਲਾ ਉਲਾ ਇਲਾ ਇਲਾ ਉਲ ਹਈ ਉਲ ਕਯੂਮ ਲਾ ਤਾ ਖਜ਼ੂ ਸਿਨਤੁਮ ਵਲਾ ਨੂ, ਸੂਰਾ ਜਨਾਬ ਐਤਲ ਕੁਰਸੀ ਪੜ੍ਹਨ, ਜਿਹੜੀਆਂ ਆਖਰੀ ਸੂਰਤਾਂ ਜਨਾਬ ਕੁਲ ਉਸ ਬਿਰਬਿਲ ਫਲਕ ਤੇ ਕੁਲ ਉਸ ਬਿਰਬਿਲ ਨਾਜ਼ ਪੜ੍ਹਨ, ਤਾਂ ਕਿ ਰੋਟੀਆਂ ਵੀ ਨਜ਼ਰ ਨਾ ਲੱਗੇ ਤੇ ਖਾਣ ਵਾਲਾ ਵੀ ਨਜ਼ਰ ਤੋਂ ਬਚੇ ਰਹੇ। ਇਹ ਸਾਰੀਆਂ ਗੱਲਾਂ ਤੇ ਫਿਰ ਤੇ ਜਦੋਂ ਆਪ ਨੂੰ ਜਨਾਬ ਸਾਹਮਣੇ ਟੀ ਵੀ ਲੱਗ ਰਿਹਾ, ਉੱਧਰ ਡੋਹੀ ਹਿੱਲ ਰਹੀ ਤੇ ਉੱਧਰ ਫਿਲਮ ਚੱਲ ਰਹੀ, ਮੈਂ ਜਿਹੜੀ ਗੱਲ ਕਰਨ ਲੱਗਾ, ਇਹ ਮੁਸਲਮਾਨ ਬੱਚੀਆਂ ਵਾਸਤੇ ਮੀਨਾਰੇ ਨੂਰ ਹੈ। ਹਾਂਜੀ ਸ਼ਰਫ ਉਨ ਨਿਸਾ ਗਵਰਨਰ ਦੀ ਧੀ, ਇਹਦੇ ਥੋੜ੍ਹੇ ਜਿਹਾ ਪੈਸੇ ਆ ਜਾਣ ਤਾਂ ਮੁਸਲਮਾਨਾਂ ਦੀਆਂ ਧੀਆਂ ਹੀ ਜਨਾਬ ਆਪਣੇ ਆਪ ਤੋਂ ਬਾਹਰ ਹੋ ਜਾਣ, ਪੈਸੇ ਜੇ ਆ ਗਏ ਹੁਣ ਜਨਾਬ ਗੱਲ ਹੀ ਹੋਰ ਹੋ ਗਈ, ਪੈਸੇ ਵਾਲੀ ਧੀ ਹੋ ਗਈ। ਗਵਰਨਰ ਦੀ ਧੀ ਕੁਰਾਨ ਇੰਝ ਖੋਲ੍ਹ ਕੇ ਪੜ੍ਹਦੀ ਸੀ, ਨਾਲ ਇੰਝ ਤਲਵਾਰ ਰੱਖਦੀ ਸੀ ਇੰਝ ਕਰਕੇ। ਉਹਦੀ ਮਾਂ ਪੁੱਛਣ ਲੱਗੀ, ਗਵਰਨਰ ਅਬਦੁਲ ਸਮਦ ਦੀ ਬੀਵੀ, ਉਸ ਬੱਚੀ ਦੀ ਮਾਂ ਪੁੱਛਣ ਲੱਗੀ ਬਈ ਬੇਟੀ ਇਹ ਕੀ ਕਰਨੀ? ਫਰਮਾਇਆ ਮਾਂ ਤੈਨੂੰ ਪਤਾ ਨਹੀਂ, ਈਂਦ ਕੁਵਤ ਹਾਫਿਜ਼ ਏ ਯਕਦੀ ਕਰਨ ਕਾਇਨਾਤ ਜ਼ਿੰਦਗੀ ਰਾ ਮਿਹਵਰਨ। ਫਰਮਾਇਆ ਅੰਮਾ ਤੈਨੂੰ ਪਤਾ ਨਹੀਂ ਕੁਰਾਨ ਔਰ ਤਲਵਾਰ ਸਾਥ ਸਾਥ ਹੈ, ਕੁਰਾਨ ਇਸ ਲਈ ਤਾਂ ਕਿ ਤਲਵਾਰ ਕੋ ਜ਼ੁਲਮ ਪਰ ਨਾ ਚਲਨੇ ਦੇ, ਔਰ ਤਲਵਾਰ ਇਸ ਲਈ ਤਾਂ ਕਿ ਕੁਰਾਨ ਕਾ ਰਾਸਤਾ ਸਾਫ਼ ਕਰੇ। ਮੋਮਿਨਾ ਬਾ ਮੋਮਿਨਾ ਤੇ ਕੋ ਬਾ ਕੁਰਾਨ ਬਸ ਸਸ ਤੁਰਬਤ ਮਾਰਾ ਹਮੀ ਸਾਮਾਨ ਬਸ ਸਸ। ਉਹਨੇ ਆਪਣੀ ਅੰਮੀ ਨੂੰ ਕਿਹਾ, ਅੰਮੀ ਜਦੋਂ ਮੈਂ ਮਰ ਜਾਵਾਂ ਨਾ, ਮੇਰੀ ਕਬਰ ਤੇ ਫੁੱਲ ਨਹੀਂ ਪਾਣੇ, ਮੇਰੀ ਕਬਰ ਉੱਤੇ ਤਲਵਾਰ ਤੇ ਕੁਰਾਨ ਰੱਖ ਦੇਣਾ। ਮੋਮਿਨ ਕੇ ਲੀਏ ਦੁਨੀਆ ਮੇ ਵੀ ਇਹ ਦੋਨੋਂ ਚੀਜ਼ਾਂ ਕਾਫੀ ਹੈ, ਔਰ ਮਰਨੇ ਕੇ ਬਾਅਦ ਵੀ ਕਬਰ ਪਰ ਕਾਫੀ ਹੈ। ਕਿਉਂ ਜੀ? ਮੋਮਿਨਾ ਬਾ ਤੇ ਗੋ ਕੁਰਾਨ ਬਸ ਹਸ ਔਰ ਤੁਰਬਤ ਮਾਰਾ ਹਮੀ ਸਾਮਾਨ ਬਸ ਹਸ ਬਸ। ਖਾਲਿਸਾ ਸ਼ਮਸ਼ੀਰੋ ਕੁਰਾਨ ਰਬ ਬੁਰਤ ਅੰਦਰਾਂ ਕਿਸ਼ਵਰੇ ਮੁਸਲਮਾਨੀ ਬਮੁਰਤ। ਤੁਸੀਂ ਰਣਜੀਤ ਸਿੰਘ ਦੇ ਮੁਜੱਸਮੇ ਬਣਾਉਂਦੇ ਹੋ, ਕਮ ਅਜ਼ ਕਮ ਮੁਸੱਵਰੇ ਪਾਕਿਸਤਾਨ ਕੋਲ ਤਾਂ ਪੁੱਛ ਲੈਣਾ ਸੀ। ਇਕਬਾਲ ਕਹਿੰਦਾ ਉਹ ਸਾਡੀ ਸ਼ਰਫ ਉਨ ਨਿਸਾ ਇੰਜੀਨੀਅਰ ਯੂਨੀਵਰਸਿਟੀ ਦੇ ਨਾਲ ਉਹਦੇ ਮਜ਼ਾਰ ਹੈ ਕੁੜੀ ਦਾ, ਸ਼ਰਫ ਉਨ ਨਿਸਾ ਦਾ। ਇਕਬਾਲ ਕਹਿੰਦਾ ਜਦੋਂ ਰਣਜੀਤ ਸਿੰਘ ਦੀ ਹਕੂਮਤ ਆਈ ਤੇ ਉਹਨਾਂ ਸ਼ਰਫ ਉਨ ਨਿਸਾ ਦੀ ਉਹ ਜਿਹੜੀ ਕਬਰ ਤੇ ਉੱਤੇ ਪਿਆ ਸੀ ਨਾ ਕੁਰਾਨ, ਉਹਨਾਂ ਰੱਖ ਕੇ ਉੱਥੋਂ ਕਬਰ ਬੰਦ ਕਰ ਦਿੱਤੀ ਸੀ। ਉਹਨਾਂ ਕਿਹਾ ਉਹਨਾਂ ਕਬਰ ਖੋਲ੍ਹੀ ਤੇ ਕੁਰਾਨ ਵੀ ਚੁੱਕ ਕੇ ਲੈ ਗਏ ਤੇ ਤਲਵਾਰ ਵੀ ਲੈ ਗਏ। ਖਾਲਿਸਾ ਸ਼ਮਸ਼ੀਰੋ ਕੁਰਾਨ ਰਬ ਬੁਰਦ
ਕਹਿੰਦਾ ਉਹ ਕੁਰਾਨ ਵੀ ਚੁੱਕ ਕੇ ਲੈ ਗਿਆ ਤੇ ਨਾਲ ਤਲਵਾਰ ਵੀ ਚੁੱਕ ਕੇ ਲੈ ਗਿਆ। ਅੰਦਰਾਂ ਕਿਸ਼ਵਰੇ ਮੁਸਲਮਾਨੀ ਬਮੁਰਦ। ਇਕਬਾਲ ਕਹਿੰਦਾ ਉਸ ਦਿਨ ਫਿਰ ਮੁਸਲਮਾਨ ਵੀ ਮਰ ਗਏ ਤੇ ਮੁਸਲਮਾਨੀ ਵੀ ਮਰ ਗਈ ਕਿ ਜਿਹੜੇ ਆਪਣੀ ਧੀ ਦੀ ਕਬਰ ਤੇ ਰੱਖਿਆ ਹੋਇਆ ਸਮਾਨ ਉਹਦੀ ਹਿਫਾਜ਼ਤ ਨਾ ਕਰ ਸਕੇ। ਇਸ ਦਾ ਤੁਸੀਂ ਮੁਜੱਸਮਾ ਨਸਬ ਕਰਨਾ ਚਾਹੁੰਦੇ ਹੋ? ਪਹਿਲੇ ਮੌਲਵੀਆਂ ਨੂੰ ਤਾਂ ਛੱਡ ਦਿਓ, ਪਹਿਲੇ ਇਕਬਾਲ ਕੋਈ ਪੁੱਛ ਲੈਣਾ ਕਿ ਰਣਜੀਤ ਸਿੰਘ ਕੌਣ ਸੀ ਜਿਹਨੇ ਬਾਦਸ਼ਾਹੀ ਮਸਜਿਦ ਵਿੱਚ ਘੋੜੇ ਇਸਤਬਲ ਬਣਾਈ ਰੱਖਿਆ, ਸੁਨਹਿਰੀ ਮਸਜਿਦ ਨੂੰ ਇਸਤਬਲ ਬਣਾਈ ਰੱਖਿਆ ਘੋੜਿਆਂ ਦਾ, ਉੱਥੇ ਉਹ ਪਿਸ਼ਾਬ ਕਰਦੇ ਤੇ ਲਿਦ ਕਰਦੇ ਸਨ, ਅੱਜ ਉਹਦਾ ਕਿਹੜੇ ਇਜਾਜ਼ ਵਿੱਚ ਕਰਨ ਲੱਗੇ ਉਹ ਸਾਨੂੰ ਵੀ ਦੱਸੋ।